ਦੇਸੀ ਜਵਾਕ ਬਾਹਰ ਆ ਕੇ ਤਾਂ ਬੜੇ ਵੱਧ ਫੁੱਲ ਜਾਂਦੇ ਆ, ਪਰ ਇੰਡੀਆ ਦੇ ਵਿੱਚ ਉਹ ਕਿਉਂ ਨਹੀਂ ਇੰਨਾ ਵੱਧ ਫੁੱਲ ਪਾਉਂਦੇ? ਉਹ ਕਿਹੜੀਆਂ ਚੀਜ਼ਾਂ ਨੇ ਜੋ ਉਹਨਾਂ ਦੀ ਗਰੋਥ ਨੂੰ ਰੋਕ ਕੇ ਰੱਖਦੀਆਂ ਨੇ? ਦੇਸੀ ਖੁਰਾਕ ਦੇ ਵਿੱਚ ਸਾਨੂੰ ਕਾਰਬੋਹਾਈਡਰੇਟ ਤੇ ਫੈਟ ਤਾਂ ਬਹੁਤ ਜ਼ਿਆਦਾ ਮਿਲ ਜਾਂਦੇ ਨੇ, ਪਰ ਪ੍ਰੋਟੀਨ ਸਾਨੂੰ ਉਹਨਾਂ ਜਿੰਨੀ ਜ਼ਰੂਰਤ ਹੈ ਉਹਨਾਂ ਨਹੀਂ ਮਿਲ ਪਾਉਂਦਾ। ਸਾਨੂੰ ਰੋਜ਼ ਕਿੰਨਾ ਪ੍ਰੋਟੀਨ ਖਾਣਾ ਚਾਹੀਦਾ ਹੈ ਤੇ ਕਿਹੜੇ ਸੋਰਸਸ ਨੇ ਪ੍ਰੋਟੀਨ ਦੇ, ਤੇ ਪ੍ਰੋਟੀਨ ਦਾ ਸਰੀਰ ਨੂੰ ਕੀ ਲਾਭ ਹੈ? ਕੀ ਪ੍ਰੋਟੀਨ ਖਾਣ ਨਾਲ ਸਾਡੇ ਵੀ ਮੋਢੇ ਡੌਲੇ ਬਣ ਜਾਣਗੇ? ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਸਲਾਮ। ਮੈਂ ਤੁਹਾਡਾ ਆਪਣਾ ਹਾਕਮ ਸਿੰਘ। ਅੱਜ ਅਸੀਂ ਗੱਲ ਕਰਾਂਗੇ ਪ੍ਰੋਟੀਨ ਦੀ। ਸਾਡੀ ਜਿਹੜੀ ਖੁਰਾਕ ਹੈ ਉਹ ਦੋ ਭਾਗਾਂ ਦੇ ਵਿੱਚ ਵੰਡੀ ਹੋਈ ਹੈ। ਖੁਰਾਕ ਦੇ ਵਿੱਚ ਹੁੰਦੇ ਕਿ ਇੱਕ ਮਾਈਕਰੋ ਨਿਊਟਰੀਐਂਟਸ, ਇੱਕ ਹੁੰਦਾ ਮੈਕਰੋਜ਼। ਮਾਈਕਰੋ ਨਿਊਟਰੀਐਂਟਸ ਹੁੰਦੇ ਜਿਵੇਂ ਵਿਟਾਮਿਨ ਹੋ ਗਏ, ਕਿ ਵਿਟਾਮਿਨ A, B, C, ਇੱਦਾਂ ਹੋਰ ਵੀ ਮੈਗਨੀਸ਼ੀਅਮ, ਫਾਸਫੋਰਸ, ਅਜਿਹੀਆਂ ਛੋਟੇ ਤੱਤ ਜੋ ਸਾਨੂੰ ਥੋੜ੍ਹੀ ਜਿਹੀ ਕੁਆਂਟੀਟੀ ਦੇ ਵਿੱਚ ਚਾਹੀਦੇ ਹੁੰਦੇ ਨੇ ਆਪਣੇ ਡੇਲੀ ਯੂਜ਼ਸ ਲਈ, ਅਤੇ ਉਹ ਸਾਨੂੰ ਆਪਣੇ ਜਿਵੇਂ ਮਲਟੀ ਵਿਟਾਮਿਨ ਕੈਪਸੂਲ ਉਹਨਾਂ ਤੋਂ ਮਿਲ ਜਾਂਦੇ ਨੇ। ਅਤੇ ਇੱਕ ਦੂਸਰਾ ਭਾਗ ਹੁੰਦਾ ਖੁਰਾਕ ਦਾ ਮੈਕਰੋਜ਼। ਮੈਕਰੋਜ਼ ਹੁੰਦੇ ਨੇ, ਤਿੰਨ ਤਰ੍ਹਾਂ ਦੇ ਮੈਕਰੋਜ਼ ਹੁੰਦੇ ਨੇ। ਇੱਕ ਹੋ ਗਿਆ ਕਾਰਬੋਹਾਈਡਰੇਟ, ਇੱਕ ਹੋ ਗਿਆ ਫੈਟ ਅਤੇ ਪ੍ਰੋਟੀਨ। ਸਾਡੀ ਜਿਹੜੀ ਪੰਜਾਬੀ ਖੁਰਾਕ ਜਾਂ ਇੰਡੀਅਨ ਖੁਰਾਕ ਹੈ ਉਹਦੇ ਵਿੱਚ ਕਾਰਬੋਹਾਈਡਰੇਟ ਤਾਂ ਬਹੁਤ ਜ਼ਿਆਦਾ ਹੁੰਦੇ ਨੇ। ਕਾਰਬੋਹਾਈਡਰੇਟ ਜਿਵੇਂ ਆਲੂ ਹੋ ਗਏ, ਚੌਲ ਹੋ ਗਏ ਜਾਂ ਆਟਾ ਹੋ ਗਿਆ। ਅਤੇ ਜਿਹੜੇ ਆਪਣੇ ਵਾਈਟਾਮਿਨਸ ਆ ਕਿ ਆਪਾਂ ਹਰੀਆਂ ਸਬਜ਼ੀਆਂ ਕਾਫੀ ਖਾਂਦੇ ਹਾਂ ਅਤੇ ਜ਼ਿਆਦਾਤਰ ਸਾਡੇ ਜਿਹੜੇ ਵਾਈਟਾਮਿਨਸ ਆ ਉਹ ਪੂਰੇ ਹੀ ਰਹਿੰਦੇ ਆ। ਅਤੇ ਜਿਹੜਾ ਪ੍ਰੋਟੀਨ ਆ, ਜਿਹੜਾ ਪ੍ਰੋਟੀਨ ਆ ਉਹਦੀ ਸਰੀਰ ਨੂੰ ਕਾਫੀ, ਜਿਹੜੀ ਖਾਸ ਕਰਕੇ ਸਾਊਥ ਏਸ਼ੀਅਨ ਕਮਿਊਨਿਟੀ ਜਾਂ ਇੰਡੀਅਨ, ਪਾਕਿਸਤਾਨੀ, ਬੰਗਲਾਦੇਸ਼ੀ, ਨੇਪਾਲੀ, ਇਹ ਕਮਿਊਨਿਟੀ ਜਿਹੜੀ, ਅਤੇ ਇਹਨਾਂ ਵਿੱਚ ਪ੍ਰੋਟੀਨ ਦੀ ਖੁਰਾਕ 'ਚ ਕਾਫੀ ਕਮੀ ਹੁੰਦੀ ਹੈ ਕਿ ਸਾਡੀ ਖੁਰਾਕ ਆ ਜਿਹੜੀ ਉਹਦੇ ਵਿੱਚ ਮੀਟ ਹੈਵੀ ਨਹੀਂ ਹੈਗੀ। ਇਸ ਕਰਕੇ ਤੁਸੀਂ ਦੇਖਿਆ ਹੋਏਗਾ ਕਿ ਇਹ ਸਾਊਥ ਏਸ਼ੀਆ ਦੇ ਲੋਕ ਆ, ਉਹਨਾਂ ਦੇ ਜਿਹੜਾ ਸਰੀਰਕ ਢਾਂਚਾ ਹੈ ਕਿ ਬਾਹਾਂ ਪਤਲੀਆਂ ਵਾ, ਮੋਢੇ ਪਤਲੇ ਆ, ਲੱਤਾਂ ਪਤਲੀਆਂ ਵਾ। ਪਰ ਜਿਹੜੇ ਕਿ ਅਸੀਂ ਗੋਰੇ ਦੇਖੀਏ ਜਾਂ ਜਿਹੜੇ ਹੋਰ ਭਾਗਾਂ ਦੇ ਲੋਕ ਜਿੱਥੇ ਉਹਨਾਂ ਦੀ ਡਾਈਟ ਦੇ ਵਿੱਚ ਪ੍ਰੋਟੀਨ ਦੀ ਮਾਤਰਾ ਭਰਪੂਰ ਹੁੰਦੀ ਹੈ, ਉਹ ਜੇ ਮੋਟੇ ਹੋਣਗੇ ਤਾਂ ਉਹਨਾਂ ਦੇ ਮੋਢੇ ਵੀ ਨਾਲ ਹੀ ਮੋਟੇ ਹੁੰਦੇ ਆ, ਬਾਹਾਂ ਵੀ ਮੋਟੇ ਹੁੰਦੀਆਂ। ਅਤੇ ਇਹ ਤਾਂ ਕਿ ਜਿਹੜਾ ਸਾਡੇ ਮੋਢੇ ਹੋ ਗਏ, ਬਾਹਾਂ ਹੋ ਗਈਆਂ, ਲੱਤਾਂ ਹੋ ਗਈਆਂ, ਇਹਨਾਂ ਵਿੱਚ ਜ਼ਿਆਦਾ ਮਸਲ ਹੁੰਦਾ। ਅਤੇ ਜਿਹੜਾ ਪ੍ਰੋਟੀਨ ਹੈ ਇੱਕ ਤਰ੍ਹਾਂ ਦੀ ਮਸਲ ਦੀ ਖੁਰਾਕ ਆ। ਜੇ ਆਪਾਂ ਸਰੀਰ ਨੂੰ ਪ੍ਰੋਟੀਨ ਨਹੀਂ ਦੇ ਰਹੇ ਅਤੇ ਉਹਦੀ ਮਸਲ ਬਣਾਉਣ ਦੀ ਕੇਪੇਬਿਲਿਟੀ ਓਨੀ ਨਹੀਂ ਹੋ ਸਕੇਗੀ। ਅਤੇ ਉਹਦੇ ਕਰਕੇ ਜਿਵੇਂ ਸਾਡੇ ਮੋਢੇ ਮਸਲ ਆ ਹੈ ਨਾ, ਜਾਂ ਬਾਹਾਂ ਮਸਲ ਆ, ਛਾਤੀ 'ਚ ਮਸਲ ਆ, ਅਤੇ ਉਹ ਤਾਂ ਬਣ ਨਹੀਂ ਪਾਉਣੇ। ਪਰ ਜਿਹੜਾ ਢਿੱਡ ਆ ਉਹ ਫੈਟ ਆ। ਫੈਟ ਆਪਣੀ ਖੁਰਾਕ 'ਚ ਕਾਫੀ ਜ਼ਿਆਦਾ ਹੁੰਦੀ ਹੈ ਕਿ ਘਿਓ ਖਾ ਲਈ ਦਾ ਆਪਾਂ, ਜਾਂ ਆਪਣੇ ਕੋਈ ਤਲੀਆਂ ਚੀਜ਼ਾਂ ਖਾ ਲਈ ਦੀਆਂ, ਅਤੇ ਫੈਟ ਦੀ ਮਾਤਰਾ ਭਰਪੂਰ ਰਹਿੰਦੀ ਅਤੇ ਉਹ ਢਿੱਡ ਦੇ ਦੁਆਲੇ ਇਕੱਠੀ ਹੋ ਜਾਂਦੀ। ਅਤੇ ਉਹਦੇ ਨਾਲ ਇਹ ਹੈ ਕਿ ਆਪਣਾ ਸਰੀਰਕ ਢਾਂਚਾ ਨਹੀਂ ਕੋਈ ਜ਼ਿਆਦਾ ਸੋਹਣਾ ਲੱਗਦਾ ਕਿ ਆਪਾਂ ਜੇ ਖਲੋਈਏ, ਸ਼ਰਟ ਵਗੈਰਾ ਪਾਈਏ ਅਤੇ ਢਿੱਡ ਤੋਂ ਨਿਕਲੀ ਹੁੰਦੀ, ਪਰ ਬਾਹਾਂ ਉੱਤੋਂ ਹੈ ਨਾ ਪਸਲੀਆਂ ਜਿਹੀਆਂ ਵਧੀਆ ਨਹੀਂ ਲੱਗਦੀਆਂ। ਅਤੇ ਇਸ ਵੀਡੀਓ ਦੇ ਵਿੱਚ ਹੀ ਅਸੀਂ ਗੱਲਾਂ ਕਰਾਂਗੇ ਕਿ ਕਿਹੜੀਆਂ ਚੀਜ਼ਾਂ ਕਿ ਆਪਾਂ ਹੈ ਨਾ ਪ੍ਰੋਟੀਨ ਜਿਨ੍ਹਾਂ ਤੋਂ ਲਿਆ ਜਾ ਸਕਦਾ। ਜਿਹੜਾ ਪ੍ਰੋਟੀਨ ਆ ਉਹ ਸਾਡੇ ਸਰੀਰ ਅਤੇ ਜਿਹੜੇ ਮਸਲ ਫਾਈਬਰ ਆ, ਜਿਵੇਂ ਅਸੀਂ ਕੋਈ ਵੀ ਕੰਮ ਕਰਦੇ ਹਾਂ, ਜੇ ਕੋਈ ਜਿਮ ਜਾਂਦਾ ਵਾ ਜਾਂ ਉੱਦਾਂ ਕੋਈ ਘਰੇ ਕੰਮ ਕਰਦਾ ਵਾ ਜਾਂ ਦਿਹਾੜੀ ਕਰਦਾ ਬੰਦਾ ਹੈ ਨਾ, ਕੋਈ ਮਜ਼ਦੂਰੀ ਕਰਦਾ, ਜਿਹੜਾ ਵੀ ਲੇਬਰ ਇੰਟੈਂਸਿਵ, ਚਾਹੇ ਕੋਈ ਕਿਸਾਨ ਹੋਵੇ ਜਿਹਦੇ 'ਚ ਅਸੀਂ ਸਰੀਰ ਦਾ ਜ਼ੋਰ ਲਾ ਰਹੇ ਹਾਂ, ਤਾਂ ਉਹਦੇ ਵਿੱਚ ਇੱਦਾਂ ਹੁੰਦਾ ਕਿ ਸਾਡੇ ਜਿਹੜੇ ਮਸਲ ਫਾਈਬਰ ਆ, ਜਿਹੜੇ ਮਾਸਪੇਸ਼ੀਆਂ ਦੇ ਵਿੱਚ ਨਾ, ਉਹ ਇੱਕ ਰੇਸ਼ਿਆਂ ਵਾਂਗੂ ਫਾਈਬਰਸ ਹੁੰਦੇ ਨੇ, ਅਤੇ ਉਹ ਟੁੱਟ ਜਾਂਦੇ ਨੇ ਅਸੀਂ ਜਦੋਂ ਕੋਈ ਕੰਮ ਕਰੀਏ। ਅਤੇ ਬਾਅਦ ਵਿੱਚ ਜਦੋਂ ਅਸੀਂ ਉਹਨੂੰ ਆਪਣੀ ਚੰਗੀ ਖੁਰਾਕ ਦਈਏ, ਪੌਸ਼ਟਿਕ ਖੁਰਾਕ ਦਈਏ, ਅਤੇ ਉਹ ਦੁਬਾਰਾ ਬਣਦੇ ਨੇ, ਰਿਪੇਅਰ ਹੁੰਦੀ ਉਹਨਾਂ ਦੀ, ਤਾਂ ਉਹ ਪਹਿਲਾਂ ਨਾਲੋਂ ਤਗੜੇ ਅਤੇ ਵੱਡੇ ਬਣਦੇ ਨੇ। ਅਤੇ ਇਹ ਹੁੰਦਾ ਕਿ ਜਿਹੜਾ ਮਸਲ ਗਰੋਥ ਦਾ ਪ੍ਰੋਸੈਸ। ਅਤੇ ਜੇ ਸਾਡੀ ਖੁਰਾਕ ਚੰਗੀ ਨਹੀਂ ਹੈ, ਜਿਹੜੇ ਮਸਲ ਨੂੰ ਆਪਣੇ ਪੌਸ਼ਟਿਕ ਤੱਤ ਚਾਹੀਦੇ ਨੇ ਉਹ ਅਸੀਂ ਉਹਨੂੰ ਨਹੀਂ ਪ੍ਰੋਵਾਈਡ ਕਰ ਰਹੇ, ਜਦੋਂ ਉਹ ਮਸਲ ਰਿਪੇਅਰ ਹੋਣਗੇ ਅਤੇ ਉਹ ਓਨੇ ਤਗੜੇ ਰਿਪੇਅਰ ਨਹੀਂ ਹੋ ਪਾਉਣਗੇ। ਅਤੇ ਉਹਦਾ ਇਹ ਨੁਕਸਾਨ ਕਿ ਸਾਡਾ ਮਸਲ ਜਿਹੜਾ ਉਹਨਾਂ ਸਟਰੋਂਗ ਨਹੀਂ ਹੋਵੇਗਾ। ਅਤੇ ਜਿਹੜਾ ਪ੍ਰੋਟੀਨ ਆ ਉਹ ਇੱਕ ਮਸਲ ਦੀ ਖੁਰਾਕ ਆ ਕਿ ਜਦੋਂ ਉਹ ਟੁੱਟਿਆ ਰਿਪੇਅਰ ਕਰ ਰਿਹਾ ਅਤੇ ਉਹਨੂੰ ਪ੍ਰੋਟੀਨ ਚਾਹੀਦਾ ਆਪਣੇ ਆਪ ਨੂੰ ਦੁਬਾਰਾ ਚੰਗਾ ਬਣਾਉਣ ਲਈ। ਅਤੇ ਪ੍ਰੋਟੀਨ ਦੇ ਹੋਰ ਫਾਇਦੇ ਕਿ ਪ੍ਰੋਟੀਨ ਸਾਡੀਆਂ ਹੱਡੀਆਂ ਨੂੰ ਸਟਰੋਂਗ ਰੱਖਦਾ, ਆਪਣੇ ਇੱਕ ਜਿਹੜੀ ਇਮਿਊਨਿਟੀ ਹੈ ਸਾਡੇ ਸਰੀਰ ਦੀ ਉਹਨੂੰ ਵਧੀਆ ਰੱਖਦਾ। ਪ੍ਰੋਟੀਨ ਸਾਡੀ ਭੁੱਖ ਨੂੰ ਰੈਗੂਲੇਟ ਕਰਨ 'ਚ ਮਦਦ ਕਰਦਾ ਹੈ ਸਾਡੀ। ਜੇ ਅਸੀਂ ਫੂਡ ਖਾ ਰਹੇ ਹਾਂ ਜਿਹਦੇ ਵਿੱਚ ਪ੍ਰੋਟੀਨ ਦੀ ਮਾਤਰਾ ਠੀਕ ਹੈ, ਅਤੇ ਅਸੀਂ ਲੰਬੇ ਸਮੇਂ ਲਈ ਸਾਡਾ ਢਿੱਡ ਭਰਿਆ ਰਹੇਗਾ। ਕਿ ਜੇ ਤੁਸੀਂ 8 ਵਜੇ ਰੋਟੀ ਖਾਧੀ ਆ ਅਤੇ 12-1 ਵਜੇ ਤੱਕ ਤੁਹਾਨੂੰ ਭੁੱਖ ਨਹੀਂ ਲੱਗੇਗੀ। ਪਰ ਜੇ ਤੁਸੀਂ ਕਾਰਬ ਹੈਵੀ ਰੋਟੀ ਖਾ ਲਈ ਆ ਅਤੇ ਹੋ ਸਕਦਾ ਕਿ 8 ਵਜੇ ਤੁਸੀਂ ਕਹੋ ਕਿ ਮੈਂ ਇੱਕ ਹੈ ਨਾ ਬੁਰਕੀ ਨਹੀਂ ਹੋਰ ਖਾ ਸਕਦਾ, ਪਰ 10-11 ਵਜੇ ਫਿਰ ਆਪਾਂ ਨੂੰ ਭੁੱਖ ਲੱਗ ਜੇ। ਅਤੇ ਉਹਦੇ ਨਾਲ ਇਹ ਹੁੰਦਾ ਕਿ ਜੇ ਆਪਾਂ ਨੂੰ ਜਲਦੀ ਭੁੱਖ ਲੱਗੇਗੀ ਆਪਾਂ ਜ਼ਿਆਦਾ ਖਾਵਾਂਗੇ,
ਤੇ ਜ਼ਿਆਦਾ ਖਾਵਾਂਗੇ ਤੇ ਸਾਡਾ weight gain ਹੋ ਸਕਦਾ। ਤੇ ਪ੍ਰੋਟੀਨ ਸਾਨੂੰ ਲੰਮੇ ਸਮੇਂ ਲਈ ਫੁੱਲ ਰੱਖਦਾ ਤੇ ਇੱਕ weight management ਲਈ ਵੀ ਇਹਦਾ ਫਾਇਦਾ ਕਿ ਆਪਾਂ ਜ਼ਿਆਦਾ ਨਹੀਂ ਖਾ ਰਹੇ ਤੇ ਪੌਸ਼ਟਿਕ ਤੱਤ ਹੀ ਖਾ ਰਹੇ ਹਾਂ, ਤੇ ਜੇ ਲੋੜੋਂ ਵੱਧ ਨਹੀਂ ਖਾਵਾਂਗੇ ਤੇ ਸਾਡਾ ਭਾਰ ਵੀ ਨਹੀਂ ਵਧੇਗਾ। ਤੇ ਜੇ ਪ੍ਰੋਟੀਨ ਆਪਾਂ ਸਰੀਰ 'ਚ ਜਿੰਨੀ ਜ਼ਰੂਰਤ ਆ ਉਹਨਾਂ ਨਹੀਂ ਦੇ ਰਹੇ ਤਾਂ ਸਰੀਰ ਥੱਕਿਆ ਮਹਿਸੂਸ ਕਰਦਾ ਹੈ। ਸਾਨੂੰ ਦਿਨ ਵਿੱਚ ਕਿੰਨਾ ਪ੍ਰੋਟੀਨ ਚਾਹੀਦਾ ਹੈ? ਜੇ ਤੇ ਤੁਸੀਂ ਜਿਮ ਵਗੈਰਾ ਜਾਂਦੇ ਹੋ ਤੇ ਮਸਲ ਬਿਲਡਿੰਗ ਦੀ ਕੋਸ਼ਿਸ਼ ਕਰ ਰਹੇ ਹੋ ਤੇ ਤੁਹਾਨੂੰ 0.8 to 1 ਗ੍ਰਾਮ ਪਰ ਪਾਊਂਡ ਚਾਹੀਦਾ। ਕਿ ਜੇ ਤੁਹਾਡਾ ਭਾਰ ਆ 160 ਪਾਊਂਡ ਜੋ ਕਿ 75 ਕਿਲੋ ਦੇ ਆਸ-ਪਾਸ ਹੋਇਆ, 75 ਕਿਲੋ ਵਾਲੇ ਨੂੰ ਕੋਈ 150 ਗ੍ਰਾਮ ਦੀ ਰੇਂਜ ਦੇ ਵਿੱਚ ਆਪਾਂ ਡੇਲੀ ਪ੍ਰੋਟੀਨ ਖਾਣਾ ਚਾਹੀਦਾ ਕਿ ਜਿਹਦੇ ਨਾਲ ਉਹ ਸਰੀਰ ਮਸਲ ਬਿਲਡਿੰਗ ਹੋਵੇਗਾ ਅਤੇ ਸਟਰੋਂਗ ਹੋਣਗੇ। ਜੇ ਤੁਸੀਂ ਜਿਮ ਵਗੈਰਾ ਜਾਂਦੇ ਹੋ ਕਿ ਤੁਹਾਡੀ ਲਿਫਟ ਇੰਪਰੂਵ ਹੋਏਗੀ, ਜੇ ਤੁਸੀਂ ਕੁਛ ਭਾਰ ਚੱਕਦੇ ਹੋ ਅਤੇ ਤੁਹਾਡੇ ਜਿਹੜੇ ਮਸਲ ਦੀ ਰਿਕਵਰੀ ਤੇਜ਼ ਹੋਵੇਗੀ। ਅਤੇ ਜੇ ਤੁਸੀਂ ਜਿਮ ਵਗੈਰਾ ਨਹੀਂ ਜਾਂਦੇ ਅਤੇ ਘਰੇ ਹੈ ਨਾ ਆਮ ਜ਼ਿੰਦਗੀ ਬਤੀਤ ਕਰਦੇ ਹੋ ਅਤੇ ਉਹਦੇ ਵਿੱਚ ਤੁਹਾਨੂੰ ਆਪਣੇ 1 ਤੋਂ 1.25 ਗ੍ਰਾਮ ਪਰ ਕਿਲੋਗ੍ਰਾਮ ਦੇ ਹਿਸਾਬ ਨਾਲ ਚਾਹੀਦਾ। ਜੇ ਤੁਹਾਡਾ ਭਾਰ 75 ਕਿਲੋ ਆ ਅਤੇ ਕੋਸ਼ਿਸ਼ ਕਰੋ ਕਿ 90 ਤੋਂ 100 ਗ੍ਰਾਮ ਦਿਹਾੜੀ ਦਾ ਪ੍ਰੋਟੀਨ ਖਾਧਾ ਜਾਵੇ। ਮੈਂ ਤੁਹਾਨੂੰ ਇਹ ਵੀ ਦੱਸਾਂਗਾ ਅੱਗੇ ਕਿ ਕਿਹੜੀਆਂ ਚੀਜ਼ਾਂ 'ਚ ਕਿੰਨਾ ਪ੍ਰੋਟੀਨ ਹੁੰਦਾ ਹੈ। ਜਿਵੇਂ ਸਾਡੀ ਉਮਰ ਵੱਧਦੀ ਜਾਂਦੀ ਹੈ ਅਤੇ ਸਾਡਾ ਜਿਹੜਾ ਸਰੀਰ ਆ ਉਹ ਮਸਲ ਲੂਜ਼ ਕਰਨਾ ਸਟਾਰਟ ਕਰ ਦਿੰਦਾ ਹੈ। ਜਿਵੇਂ ਕਿ ਜੇ ਤੁਸੀਂ ਕੁਛ ਨਹੀਂ ਕਰਦੇ ਅਤੇ 40 ਸਾਲ ਦੀ ਉਮਰ ਦੇ ਵਿੱਚ ਤੁਹਾਡਾ ਸਰੀਰ ਹੋਰ ਹੋਵੇਗਾ, 50 'ਚ ਹੋਰ ਅਤੇ 60 'ਚ ਹੋਰ। ਕਿ ਸਾਡਾ ਸਰੀਰ ਹਰ ਸਾਲ ਫਿਰ ਕੋਈ 35-40 ਸਾਲ ਦੀ ਉਮਰ ਤੋਂ ਬਾਅਦ ਹਰ ਸਾਲ ਮਸਲ ਲੂਜ਼ ਕਰਨਾ ਸਟਾਰਟ ਕਰ ਦਿੰਦਾ ਹੈ। ਅਤੇ ਇਸ ਕਰਕੇ ਜਿਹੜਾ ਪ੍ਰੋਟੀਨ ਆ ਜਵਾਨਾਂ ਨਾਲੋਂ ਸਿਆਣੀ ਉਮਰ ਵਾਲਿਆਂ ਨੂੰ ਉਹ ਤੋਂ ਵੀ ਜ਼ਿਆਦਾ ਜ਼ਰੂਰੀ ਆ ਕਿ ਆਪਾਂ ਜਿਹੜਾ ਮਸਲ ਲਾਸ ਆ ਉਹ ਰੋਕ ਸਕੀਏ। ਕਿ ਜੇ ਸਾਡੇ ਸਰੀਰ 'ਚ ਮਸਲ ਜ਼ਿਆਦਾ ਹੋਣਗੇ ਕਿ ਸਾਡੇ ਜਿਹੜੇ ਹੱਡੀਆਂ 'ਤੇ ਜ਼ੋਰ ਨਹੀਂ ਪਵੇਗਾ। ਜੇ ਅਸੀਂ ਕੁਛ ਕਰਦੇ ਹਾਂ, ਕੋਈ ਭਾਰ ਚੱਕਦੇ ਹਾਂ ਜਾਂ ਕੋਈ ਤੁਰਦੇ ਵੀ ਹਾਂ ਅਤੇ ਆਪਣੇ ਜੋੜ ਦੀ ਜਗ੍ਹਾ ਉਹ ਮਸਲ ਜਿਹੜਾ ਵਾ ਤੁਹਾਡਾ ਉਹ ਝਟਕਾ ਜਾਂ ਆਪਣੇ ਉਹ ਕੰਮ ਕਰਨ ਨੂੰ ਤੁਹਾਡੀ ਮਦਦ ਕਰ ਦੇਗਾ। ਜੇ ਤੁਹਾਡੇ ਮਸਲ ਜਿਵੇਂ ਲੱਤ ਦੇ ਮਸਲ ਵੀਕ ਆ ਅਤੇ ਕੋਈ ਵੀ ਜੇ ਤੁਸੀਂ ਮਾੜੇ ਜਿਹੀ ਪੌੜੀ ਵੀ ਉਤਰਦੇ ਹੋ ਤਾਂ ਸਾਰਾ ਇੰਪੈਕਟ ਹੈ ਜਿਹੜਾ ਤੁਹਾਡੇ ਗੋਡੇ 'ਤੇ ਆਵੇਗਾ। ਜੇ ਮਸਲ ਸਟਰੋਂਗ ਹੈ ਤਾਂ ਉਹ ਇੱਕ ਤਰ੍ਹਾਂ ਸ਼ੌਕ ਅਬਜ਼ੋਰਬਰ ਕਰਨਗੇ ਅਤੇ ਇੱਕ ਪਾਵਰ ਵੀ ਜਨਰੇਟ ਕਰਦੇ ਨੇ। ਅਤੇ ਇਸ ਕਰਕੇ ਕਿ ਜੇ ਸਿਆਣੀ ਉਮਰ ਇਹ ਹੋ ਗਈ ਤਾਂ ਇਹ ਨਹੀਂ ਕਹਿਣਾ ਕਦੇ ਵੀ ਕਿ ਯਾਰ ਕੋਈ ਨਹੀਂ ਆਪਣੇ ਹੈ ਨਾ ਨਿਆਣੇ ਆ ਇਹ ਖਾਣ ਵੱਧ ਜਾਂ ਨਿਆਣੇ ਆਪਣੇ ਤਗੜੇ ਹੋਣ, ਸਾਡੀ ਤਾਂ ਉਮਰ ਲੰਘ ਗਈ। ਇੱਦਾਂ ਕਦੇ ਨਹੀਂ ਸੋਚਣਾ ਕਿ ਜਿੰਨੀ ਉਹਨਾਂ ਦੀ ਸਿਹਤ ਜ਼ਰੂਰੀ ਉਨੀ ਹੀ ਤੁਹਾਡੀ ਸਿਹਤ ਜ਼ਰੂਰੀ ਆ। ਅਤੇ ਇਸ ਕਰਕੇ ਕਿ ਤੁਸੀਂ ਵੀ ਆਪਣੇ ਜੇ ਤੁਸੀਂ ਸਿਆਣੀ ਉਮਰ ਦੇ ਹੋ ਤਾਂ ਫਿਰ ਵੀ ਆਪਣਾ ਪ੍ਰੋਟੀਨ ਇਨਟੇਕ ਆ ਕੋਸ਼ਿਸ਼ ਕਰਿਆ ਕਰੋ ਕਿ ਵੱਧ ਤੋਂ ਵੱਧ ਜਿੰਨੀ ਡੇਲੀ ਰੈਕਮੈਂਡਡ ਡੋਜ਼ ਆ ਓਨਾ ਖਾਧਾ ਜਾਵੇ। ਹੁਣ ਅਸੀਂ ਗੱਲ ਕਰਦੇ ਹਾਂ ਕਿ ਆਪਣੀ ਜਿਹੜੀ ਖੁਰਾਕ ਹੈ ਅਤੇ ਉਹ ਕਿਉਂ ਪ੍ਰੋਟੀਨ ਦੇ ਵਿੱਚ ਘੱਟ ਆ। ਉਹ ਕਾਰਨ ਇਹ ਕਿ ਜਿਹੜਾ ਪ੍ਰੋਟੀਨ ਆ ਇਹ ਸਾਨੂੰ ਮਿਲਦਾ ਹੈ ਖਾਸ ਕਰਕੇ ਆਪਣੇ ਜਾਨਵਰ ਪਦਾਰਥਾਂ ਤੋਂ, ਜਿਵੇਂ ਹੋ ਗਿਆ ਦੁੱਧ, ਦਹੀਂ, ਮੀਟ। ਪਲਾਂਟ ਬੇਸਡ ਵੀ ਹੁੰਦਾ ਹੈ ਕਿ ਜਿਹੜਾ ਰੁੱਖਾਂ ਤੋਂ ਆਉਂਦਾ ਹੈ, ਜਿਵੇਂ ਦਾਲਾਂ ਦੇ ਵਿੱਚ ਹੁੰਦਾ ਹੈ। ਪਰ ਹੁੰਦਾ ਕਿ ਜੇ ਆਪਾਂ ਹੈ ਨਾ ਕਈ ਵਾਰੀ ਕਈਆਂ ਨੂੰ ਸੁਣਿਆ ਹੋਣਾ ਕਿ ਯਾਰ ਕੋਈ ਨਹੀਂ ਦਾਲ ਦੇ ਵਿੱਚ ਵੀ ਬੜਾ ਪ੍ਰੋਟੀਨ ਹੁੰਦਾ ਵਾ। ਜਿੱਦਾਂ ਕੌਲੀ ਦਾਲ ਦੇ ਵਿੱਚ ਆਪਣੇ ਕੋਈ 20 ਗ੍ਰਾਮ 25 ਗ੍ਰਾਮ ਹੈ ਨਾ ਪ੍ਰੋਟੀਨ ਆ। ਅਤੇ ਪਰ ਇੱਦਾਂ ਹੁੰਦਾ ਕਿ ਜਿਵੇਂ ਹੁਣ ਆਮ ਘਰਾਂ ਦੇ ਵਿੱਚ ਕੌਲੀ ਦਾਲ ਨੂੰ ਤਾਂ ਪੂਰਾ ਟੱਬਰ ਰੱਜ ਜਾਂਦਾ ਅਤੇ ਉਹ ਫਿਰ ਹੈ ਨਾ ਭਾਵੇਂ ਕੌਲੀ ਦਾਲ 'ਚ ਹੀ ਅਤੇ ਪਰ ਉਹ ਜਦੋਂ ਕੁੱਕਰ ਭਰ ਕੇ ਇਕੱਲਾ ਕੌਲੀ ਦਾਲ 'ਤੇ ਬਣਾ ਤਾ ਆਪਾਂ, ਬਾਕੀ ਸਾਰਾ ਪਾਣੀ ਹੈ ਨਾ ਜਾਂ ਤੜਕਾ ਲਾ ਕੇ ਕਿ ਦਾਲ ਵਿੱਚ ਕੌਲੀ ਅਤੇ ਸਾਰਾ ਟੱਬਰ ਖਾ ਰਿਹਾ ਅਤੇ ਉਹਦੇ ਵਿੱਚ ਫਿਰ ਸਾਨੂੰ ਆਪਣੀ ਜਿਹੜੀ ਪ੍ਰੋਟੀਨ ਇਨਟੇਕ ਹੈ ਆਪਣੀ ਖੁਰਾਕ ਦੇ ਵਿੱਚ ਉਹ ਪੂਰੀ ਨਹੀਂ ਹੋ ਪਾਉਂਦੀ। ਅਤੇ ਆਪਾਂ ਕਈ ਵਾਰੀ ਇੱਕ ਹੋਰ ਐਗਜ਼ਾਮਪਲ ਦਿੰਦਾ ਤੁਹਾਨੂੰ ਕਿ ਜਿਵੇਂ ਆਪਣੀ ਜਿਹੜੀ ਪੰਜਾਬੀ ਖੁਰਾਕ ਆ ਉਹਦੇ ਵਿੱਚ ਸਵੇਰੇ ਹੈ ਨਾ ਆਪਾਂ ਮਿੱਸੀਆਂ ਰੋਟੀਆਂ ਜਾਂ ਪਰੌਂਠੇ ਖਾ ਲਈਦੇ ਆ ਅਤੇ ਨਾਲ ਦਹੀਂ ਵਗੈਰਾ ਹੋ ਜਾਂਦਾ। ਜਿਹੜਾ ਦਹੀਂ ਆ ਸਿਰਫ ਉਹਦੇ ਵਿੱਚ ਪ੍ਰੋਟੀਨ ਆ, ਬਾਕੀ ਉਹ ਕਾਰਬ ਹੈਵੀ ਹੈ, ਜਿਹੜਾ ਆਟਾ ਵੀ ਅਤੇ ਜਿਹੜੇ ਆਪਣੇ ਆਲੂ ਵੀ। ਅਤੇ ਦਹੀਂ 'ਚ ਕਿੰਨਾ ਕੁ ਪ੍ਰੋਟੀਨ ਹੋਵੇਗਾ ਕਿ ਇੱਕ ਕੌਲੀ ਦੇ ਵਿੱਚ 8 ਗ੍ਰਾਮ ਦੇ ਲਾਗੇ ਪ੍ਰੋਟੀਨ ਹੁੰਦਾ। ਅਤੇ ਜੇ ਤੁਹਾਡਾ 70 ਕਿਲੋ ਭਾਰ ਆ ਅਤੇ ਤੁਹਾਨੂੰ ਹੈ ਨਾ 100 ਗ੍ਰਾਮ ਪ੍ਰੋਟੀਨ ਚਾਹੀਦਾ। ਅਤੇ ਜੇ ਇੱਕ ਟਾਈਮ ਦੀ ਰੋਟੀ ਦੇ ਵਿੱਚ ਸਿਰਫ ਤੁਹਾਨੂੰ ਕੋਈ 8-10 ਗ੍ਰਾਮ ਵੀ ਮਿਲਿਆ ਅਤੇ ਕਿੱਥੇ ਜਾ ਕੇ 100 ਗ੍ਰਾਮ ਪੂਰਾ ਹੋਊਗਾ। ਅਤੇ ਇਸ ਕਰਕੇ ਕਿ ਸਾਨੂੰ ਆਪਣੀ ਖੁਰਾਕ ਥੋੜ੍ਹੀ ਜਿਹੀ ਬਦਲਣੀ ਪੈਣੀ ਆ, ਉਹ ਚੀਜ਼ਾਂ ਐਡ ਕਰਨੀਆਂ ਪੈਣੀਆਂ। ਇਹ ਨਹੀਂ ਮੈਂ ਕਹਿੰਦਾ ਕਿ ਇੱਕੋ ਦਿਨ 'ਚ ਹੀ ਹੈ ਨਾ ਤੁਸੀਂ ਆਪਣੀ ਪੂਰੀ ਤਬਦੀਲੀ ਕਰ ਲਓ, ਪਰ ਕੋਸ਼ਿਸ਼ ਕਰੋ ਕਿ ਜਿਵੇਂ ਸਵੇਰੇ ਅਚਾਰ ਨਾਲ ਹੈ ਨਾ ਆਪਣੇ ਪਰੌਂਠਾ ਖਾਣ ਦੀ ਜਗ੍ਹਾ ਜੇ ਆਪਾਂ ਦਹੀਂ ਲੈ ਲਿਆ ਜਾਏ ਕਿ ਚੱਲ ਕੁਛ ਤਾਂ ਆਊ
ਕਿ ਉੱਦਾਂ ਜੇ ਹੈ ਨਾ ਚਾਰ ਨਾਲ ਪਰੌਂਠਾ ਖਾ ਲਿਆ ਤੇ 0 to 1 ਗ੍ਰਾਮ ਪ੍ਰੋਟੀਨ ਹੋਣਾ ਤੁਹਾਡਾ, ਅਤੇ ਜੇ ਦਹੀਂ ਖਾਵਾਂਗੇ ਤਾਂ ਕੋਈ 8-10 ਗ੍ਰਾਮ 'ਤੇ ਆਊਗਾ। ਅਤੇ ਇਸ ਤਰ੍ਹਾਂ ਹੀ ਆਪਣੀ ਖੁਰਾਕ ਦੇ ਵਿੱਚ ਕੋਸ਼ਿਸ਼ ਕਰੋ ਕਿ ਜੇ ਤੁਸੀਂ ਵੈਜੀਟੇਰੀਅਨ ਹੋ ਅਤੇ ਚਨੇ ਵੱਧ ਖਾਓ, ਕਿ ਇਕੱਲੀ ਤਰੀ ਨਹੀਂ, ਚਨਿਆਂ ਦਾ ਅਮਾਊਂਟ ਵੀ ਜ਼ਿਆਦਾ ਹੋਵੇ। ਚਨੇ ਹੋ ਗਏ, ਦਾਲਾਂ ਹੋ ਗਈਆਂ ਜ਼ਿਆਦਾ, ਅਤੇ ਪਤਲੀਆਂ ਦਾਲਾਂ ਨਹੀਂ, ਥੋੜ੍ਹਾ ਸੰਘਣੀ ਬਣਾਓ ਕਿ ਜਿਹੜਾ ਹੈ ਨਾ ਕੁਆਂਟਿਟੀ ਦਾਲ ਆਪਣੇ ਅੰਦਰ ਜਾਵੇ। ਪਨੀਰ ਦੇ ਵਿੱਚ ਕਾਫੀ ਜ਼ਿਆਦਾ ਪ੍ਰੋਟੀਨ ਹੁੰਦਾ ਹੈ, ਅਤੇ ਦੁੱਧ ਦੇ ਵਿੱਚ, ਦਹੀਂ ਦੇ ਵਿੱਚ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਰੱਖੋ ਖੁਰਾਕ ਦੇ ਵਿੱਚ। ਅਤੇ ਜੇ ਤੁਸੀਂ ਆਂਡਾ ਮੀਟ ਖਾ ਲੈਂਦੇ ਹੋ ਅਤੇ ਉਹਦੇ ਵਿੱਚ ਆਪਣੇ ਵੈਜੀਟੇਰੀਅਨ ਡਾਈਟ ਦੇ ਨਾਲੋਂ ਪ੍ਰੋਟੀਨ ਇਨਟੇਕ ਕਾਫੀ ਜ਼ਿਆਦਾ ਹੁੰਦਾ, ਕਿਉਂਕਿ ਜਿਵੇਂ ਸਭ ਤੋਂ ਜਿਹੜਾ ਲੀਨ ਆਪਣੇ ਪ੍ਰੋਟੀਨ ਆ ਉਹ ਆ ਚਿਕਨ ਆ, ਕਿ 100 ਗ੍ਰਾਮ ਚਿਕਨ ਦੇ ਵਿੱਚ 23 ਗ੍ਰਾਮ 24 ਗ੍ਰਾਮ ਪ੍ਰੋਟੀਨ ਹੁੰਦਾ। ਕਿ ਜੇ ਤੁਸੀਂ ਪਾਈਆ ਚਿਕਨ ਖਾਂਦੇ ਹੋ ਅਤੇ 2-3 ਆਂਡੇ ਖਾਂਦੇ ਹੋ ਦਿਹਾੜੀ ਦੇ, ਅਤੇ ਤੁਹਾਡਾ ਪ੍ਰੋਟੀਨ ਇਨਟੇਕ ਉਹਦੇ ਨਾਲ ਪੂਰਾ ਹੋਵੇਗਾ। ਹਾਂ, ਇਹ ਮੈਂ ਮੰਨਦਾ ਕਿ ਆਪਾਂ ਹੈ ਨਾ ਰੋਜ਼ ਨਹੀਂ ਖਾ ਸਕਦੇ ਪਰੌਂਠੇ, ਕਿ ਆਪਣੇ ਜਿਹੜੀ ਖੁਰਾਕ ਹੀ ਇੱਦਾਂ ਦੀ, ਜਾਂ ਆਪਾਂ ਵੱਡੇ ਇੱਦਾਂ ਹੋਏ ਕਿ ਜ਼ਿਆਦਾ ਹੈ ਨਾ ਮਨ ਚੜ੍ਹ ਜਾਂਦਾ। ਅਤੇ ਉੱਦਾਂ ਇੱਦਾਂ ਕਰੋ ਕਿ ਜੇ ਜਿਸ ਦਿਨ ਤੁਸੀਂ ਮੀਟ ਆਂਡਾ ਖਾ ਸਕਦੇ ਹੋ ਖਾਓ, ਜਿੱਦਣ ਨਹੀਂ ਦਿਲ ਕਰਦਾ ਉਸ ਦਿਨ ਦਾਲ, ਚਨੇ, ਪਨੀਰ, ਟੋਫੂ ਇਹਨਾਂ ਚੀਜ਼ਾਂ ਤੋਂ ਮਦਦ ਲੈ ਲਿਆ ਕਰੋ। ਆਪਣੇ ਜਿਹੜੀ ਜਿੰਨੀ ਕੁ ਜ਼ਰੂਰਤ ਹੈ ਸਰੀਰ ਨੂੰ ਪ੍ਰੋਟੀਨ ਦੀ, ਜੇ ਉਹਨਾਂ ਮਿਲਦਾ ਰਹੇਗਾ ਤਾਂ ਸਾਡੇ ਸਰੀਰ 'ਚ ਵੀਕਨੈਸ ਨਹੀਂ ਆਵੇਗੀ। ਅਤੇ ਆਪਣੇ ਜਿਵੇਂ ਉਮਰ ਦੇ ਨਾਲ ਕਮਜ਼ੋਰੀਆਂ ਆਉਣੀਆਂ ਸਟਾਰਟ ਹੁੰਦੀਆਂ, ਕਿ ਸਾਡੀ ਇੱਕ ਭਾਰ ਚੱਕਣ ਦੀ ਸਮਤਾ, ਜਾਂ ਆਪਣੇ ਜਿਹੜੀ ਰਿਕਵਰੀ ਹੁੰਦੀ ਹੈ ਕੋਈ ਮਸਲ ਦੀ, ਕੋਈ ਕੰਮ ਕਰਕੇ ਥਕਾਵਟ ਹੁੰਦੀ ਹੈ, ਉਹ ਘੱਟ ਹੋ ਜਾਏਗੀ। ਕਿ ਪ੍ਰੋਟੀਨ ਜਿਹੜਾ ਕਿ ਉਹ ਆਪਣੇ ਮਸਲ ਰਿਕਵਰੀ 'ਚ ਮਦਦ ਕਰਦਾ ਹੈ। ਅਤੇ ਇਸ ਕਰਕੇ ਕਿ ਆਪਣੀ ਕੋਸ਼ਿਸ਼ ਕਰਿਓ ਕਿ ਖੁਰਾਕ ਦੇ ਵਿੱਚ ਉਹ ਜਿਹੜੀਆਂ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਉਹ ਐਡ ਕੀਤੀਆਂ ਜਾਣ। ਅਤੇ ਹੁਣ ਮੈਂ ਦੱਸਦਾ ਕਿ ਜਿਵੇਂ ਇੱਕ ਦਾਲ ਦੀ ਕੌਲੀ ਦੇ ਵਿੱਚ ਐਸਟੀਮੇਟਡ 10 ਕੁ ਗ੍ਰਾਮ ਦੇ ਲਾਗੇ ਪ੍ਰੋਟੀਨ ਹੁੰਦਾ, ਇੱਕ ਦਹੀਂ ਦੀ ਕੌਲੀ ਦੇ ਵਿੱਚ 8 ਕੁ ਗ੍ਰਾਮ ਪ੍ਰੋਟੀਨ ਹੁੰਦਾ, ਅਤੇ ਗਲਾਸ ਦੁੱਧ ਦੇ ਵਿੱਚ 8 ਤੋਂ 10, ਜੇ ਵੱਡਾ ਗਲਾਸ ਸਟੀਲ ਦਾ ਫਿਰ ਕੋਈ 14 ਕੁ ਗ੍ਰਾਮ ਦੇ ਲਾਗੇ ਪ੍ਰੋਟੀਨ, ਜੇ ਉੱਦਾਂ ਛੋਟਾ ਗਲਾਸੀ ਉਹਦੇ ਵਿੱਚ 8 ਤੋਂ 10 ਗ੍ਰਾਮ ਪ੍ਰੋਟੀਨ। ਅਤੇ ਆਂਡਿਆਂ ਦੇ ਵਿੱਚ 5 ਤੋਂ 6 ਗ੍ਰਾਮ ਪ੍ਰੋਟੀਨ ਹੁੰਦਾ ਹੈ, ਅਤੇ ਜਿਹੜਾ ਚਿਕਨ ਆ 100 ਗ੍ਰਾਮ ਦੇ ਵਿੱਚ 22 ਤੋਂ 25 ਗ੍ਰਾਮ ਤੱਕ ਪ੍ਰੋਟੀਨ ਹੁੰਦਾ ਹੈ, ਬੇਸਡ ਔਨ ਦ ਪਾਰਟ ਆਫ ਦ ਬਾਡੀ ਆਫ ਆ ਚਿਕਨ। ਮੱਛੀ ਦੇ ਵਿੱਚ ਕਾਫੀ ਪ੍ਰੋਟੀਨ ਹੁੰਦਾ ਹੈ, ਜਿਵੇਂ ਲਗਭਗ ਚਿਕਨ ਜਿੰਨਾ ਹੀ ਹੁੰਦਾ ਹੈ। ਕਿ ਜਿਹੜੇ ਮੱਛੀ ਹੋ ਗਿਆ ਅਤੇ ਚਿਕਨ ਹੋ ਗਿਆ, ਇਹ ਪ੍ਰੋਟੀਨ ਹੈਵੀ ਫੂਡ ਆ। ਕਿ ਪ੍ਰੋਟੀਨ ਹੈਵੀ ਅਸੀਂ ਇੱਦਾਂ ਦੇਖੀਦਾ ਕਿ ਜੇ 100 ਗ੍ਰਾਮ ਆਪਣੇ ਅਸੀਂ ਖਾ ਰਹੇ ਹਾਂ ਅਤੇ 100 ਗ੍ਰਾਮ ਦੇ ਵਿੱਚੋਂ ਕਿੰਨਾ ਪ੍ਰੋਟੀਨ ਸਾਨੂੰ ਮਿਲ ਰਿਹਾ। ਜਿਵੇਂ ਤੁਹਾਨੂੰ ਦੱਸਿਆ ਕਿ ਚਿਕਨ ਦੇ ਵਿੱਚ 100 ਗ੍ਰਾਮ 'ਚੋਂ ਆਪਣੇ 24-25 ਗ੍ਰਾਮ ਹੈ ਨਾ ਤੱਕ ਆਪਾਂ ਨੂੰ ਪ੍ਰੋਟੀਨ ਮਿਲ ਜਾਂਦਾ ਹੈ। ਅਤੇ ਪਰ ਜੇ 100 ਗ੍ਰਾਮ ਅਸੀਂ ਚੌਲ ਖਾ ਰਹੇ ਹਾਂ ਤਾਂ ਉਹਨਾਂ 'ਚ ਤਾਂ 1-2 ਗ੍ਰਾਮ ਹੀ ਹੋਣਾ ਹੈ ਨਾ ਪ੍ਰੋਟੀਨ। ਅਤੇ ਫਿਰ ਉਹ ਚੀਜ਼ਾਂ ਦੇਖੀ ਦੀਆਂ ਕਿ ਜਿਹੜੀਆਂ ਅਸੀਂ ਥੋੜ੍ਹੀਆਂ ਖਾ ਕੇ ਉਹਨਾਂ ਤੋਂ ਵੱਧ ਪ੍ਰੋਟੀਨ ਲੈ ਲਿਆ ਜਾਵੇ। 1 ਕੱਪ ਰਾਜਮਾਂਹ 'ਚ 15 ਗ੍ਰਾਮ ਪ੍ਰੋਟੀਨ ਹੈ, 1 ਕੱਪ ਚਨਿਆਂ 'ਚ 14 ਗ੍ਰਾਮ, 1 ਕੱਪ ਪਨੀਰ ਦੇ ਵਿੱਚ 18 ਗ੍ਰਾਮ ਪ੍ਰੋਟੀਨ, 100 ਗ੍ਰਾਮ ਮੂੰਗਫਲੀ ਦੇ ਵਿੱਚ 24-25 ਗ੍ਰਾਮ ਪ੍ਰੋਟੀਨ, 100 ਗ੍ਰਾਮ ਸੋਇਆ ਚੰਕ ਦੇ ਵਿੱਚ 25 ਗ੍ਰਾਮ ਪ੍ਰੋਟੀਨ। ਕਿ ਜੇ ਤੁਸੀਂ ਵੈਜੀਟੇਰੀਅਨ ਹੋ ਤਾਂ ਆਪਣੇ ਜਿਹੜਾ ਸੋਇਆ ਚੰਕ ਹੋ ਗਿਆ, ਚਨੇ ਹੋ ਗਏ ਅਤੇ ਪਨੀਰ ਹੋ ਗਿਆ, ਇਹ ਕਾਫੀ ਜ਼ਿਆਦਾ ਇਹਦੇ ਵਿੱਚ ਪ੍ਰੋਟੀਨ ਹੁੰਦਾ। ਅਤੇ ਕੋਸ਼ਿਸ਼ ਕਰੋ ਕਿ ਇਹ ਚੀਜ਼ਾਂ ਆਪਣੀ ਖੁਰਾਕ ਦੇ ਵਿੱਚ ਰੋਜ਼ ਦੇ ਤੌਰ 'ਤੇ ਐਡ ਕਰੋ ਵੱਧ ਤੋਂ ਵੱਧ। ਅਤੇ ਇੱਦਾਂ ਹੀ ਮੈਂ ਚਾਹੁੰਦਾ ਕਿ ਤੁਸੀਂ ਹੋਰ ਵੀ ਤੰਦਰੁਸਤ ਹੋਵੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਜਿਹੜਾ ਵੀ ਤੁਹਾਡੇ ਕੋਈ ਆਪਣੇ ਨਜ਼ਦੀਕੀ ਕੋਈ ਪਰਿਵਾਰ ਦਾ ਮੈਂਬਰ ਜਾਂ ਕੋਈ ਦੋਸਤ ਆ, ਉਹਦੇ ਨਾਲ ਸਾਂਝੀ ਕਰੋ ਕਿ ਉਹਨੂੰ ਵੀ ਇਹ ਜਾਣਕਾਰੀ ਮਿਲ ਸਕੇ। ਅਤੇ ਜੇ ਵਧੀਆ ਲੱਗੀ ਤਾਂ ਇੱਕ ਲਾਈਕ ਸਬਸਕ੍ਰਾਈਬ ਕਰ ਦਿਓ, ਕਿ ਤੁਹਾਨੂੰ ਜਿਹੜਾ ਵੀ ਕੋਈ ਨਵੀਂ ਹਰ ਹਫ਼ਤੇ ਮੈਂ ਕੋਈ ਨਵੀਂ ਚੀਜ਼ ਲੈ ਕੇ ਆਵਾਂ ਅਤੇ ਤੁਹਾਨੂੰ ਪਹਿਲੇ ਨੰਬਰ 'ਤੇ ਹੈ ਨਾ ਜਲਦੀ ਔਨ ਫਸਟ ਬੇਸਿਸ ਯੂ ਗੈਟ ਦੈਟ ਵੀਡੀਓ। ਅਤੇ ਇਹਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਅਤੇ ਮੈਂ ਤੁਹਾਡੇ ਲਈ ਅਗਲੇ ਹਫ਼ਤੇ ਵੀ ਕੋਈ ਸੋਹਣਾ ਜਿਹਾ ਟੌਪਿਕ ਜਿਹੜਾ ਆਪਣੀ ਸਿਹਤ ਲਈ ਚੰਗਾ ਹੋਵੇ ਉਹ ਲੈ ਕੇ ਆਵਾਂਗਾ। ਤੁਹਾਡਾ ਆਪਣਾ ਹਾਕਮ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।